द वे फॉरवर्ड ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਤੁਹਾਡਾ ਹੋਸਟ ਹਰਜੋਤ ਸਿੰਘ। ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਉਤਸਵ ਆ ਰਿਹਾ ਹੈ ਔਰ ਹਰ ਸਾਲ ਦੀ ਤਰ੍ਹਾਂ ਸੰਗਤਾਂ ਬੜੇ ਹੁਮਾ ਕੇ ਬੜੇ ਐਂਥੂਸੀਆਜ਼ਮ ਨਾਲ ਬੜੇ ਪਿਆਰ ਨਾਲ ਬੜੀ ਸ਼ਰਧਾ ਨਾਲ ਇਸ ਪੂਰਬ ਨੂੰ ਬਣਾਉਣ ਦੀ ਤਿਆਰੀ ਕਰ ਰਹੇ ਨੇ। ਅੱਜ ਸਾਡੇ ਕੋਲ ਇੱਕ ਐਸੀ ਆਰਗੇਨਾਈਜੇਸ਼ਨ ਆਈ ਹੈ ਜੋ ਗੁਰੂ ਨਾਨਕ ਪਾਤਸ਼ਾਹ ਦੇ ਮੈਸੇਜ ਨੂੰ ਇੱਕ ਡਿਫਰੈਂਟ ਤਰੀਕੇ ਨਾਲ ਬਾਹਰ ਲੈ ਕੇ ਜਾ ਰਹੀ ਹੈ, ਸਿੱਖ ਕਮਿਊਨਿਟੀ ਵਿੱਚ ਵੀ ਔਰ ਸਿੱਖ ਕਮਿਊਨਿਟੀਜ਼ ਦੇ ਬਾਹਰ ਵੀ, ਔਰ ਉਸ ਮੈਸੇਜ ਨੂੰ ਸੈਲੀਬ੍ਰੇਟ ਕਰ ਰਹੀ ਹੈ ਥਰੂ ਆਰਟ। ਇਹ ਬਹੁਤ ਜ਼ਰੂਰੀ ਹੈ ਬਿਕੋਜ਼ ਐਜ਼ ਵੀ ਅੰਡਰਸਟੈਂਡ ਕਿ ਵਿਦ ਟਾਈਮ ਮੀਡੀਅਮਸ ਬਦਲਦੇ ਨੇ, ਲੋਕਾਂ ਦੀ ਲੈਂਗੁਏਜਸ ਬਦਲਦੀਆਂ ਨੇ, ਲੋਕਾਂ ਦੀ ਅੰਡਰਸਟੈਂਡਿੰਗਸ ਬਦਲਦੀਆਂ ਨੇ, ਅਤੇ ਉਹ ਜਿਹੜਾ ਮੈਸੇਜ ਹੈ ਉਹ ਰਿਲੇਵੈਂਟ ਰਹੇ, ਉਸ ਨੂੰ ਲੋਕ ਸਮਝ ਸਕਣ। ਇਸ ਵਾਸਤੇ ਫਰੋਮ ਟਾਈਮ ਟੂ ਟਾਈਮ ਡਿਫਰੈਂਟ ਤਰੀਕੇ ਸਾਨੂੰ ਅਪਣਾਉਣੇ ਚਾਹੀਦੇ ਨੇ, ਸਾਨੂੰ ਅਪਣਾਉਣੇ ਪਾਂਗੇ। ਅੱਜ ਅਸੀਂ ਵੈਲਕਮ ਕਰਦੇ ਹਾਂ ਲੈਟਸ ਸ਼ੇਅਰ ਅ ਮੀਲ ਦੀ ਟੀਮ, ਤਲਵਿੰਦਰ ਸਿੰਘ ਜੀ, ਗੁਰਿੰਦਰਜੀਤ ਸਿੰਘ ਜੀ ਔਰ ਰੋਸ਼ਨ ਕੌਰ ਜੀ ਦਾ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਐਂਡ ਵੀ ਥੈਂਕ ਯੂ ਫॉर ਦਿਸ unique way of celebrating this newness that you have brought. I know कि तुसी 2019 ਵਿੱਚ ਪਹਿਲੇ concept ਲੈ ਕੇ ਆਏ ਸੀਗੇ, ਤੁਸੀਂ ਇੱਕ show organize ਕੀਤਾ ਸੀਗਾ which was very very successful, which was hugely appreciated, liked by the people. ਔਰ ਮੈਂ ਚਾਹਾਂਗਾ ਕਿ ਤੁਸੀਂ ਸਭ ਤੋਂ ਪਹਿਲਾਂ ਤਲਵਿੰਦਰ ਜੀ ਇਹ ਜਿਹੜਾ ਸ਼ੋਅ ਹੈ ਤੁਸੀਂ ਇਸ ਨੂੰ ਵਨੈਸ ਕਹਿੰਦੇ ਹੋ ਔਰ ਤੁਸੀਂ ਗੁਰੂ ਨਾਨਕ ਦੇ ਫਲਸਫੇ ਨੂੰ ਇੱਕ ਲਫ਼ਜ਼ ਵਿੱਚ ਅਗਰ ਡਿਸਕ੍ਰਾਈਬ ਕੀਤਾ ਹੈ ਉਹ ਵਨੈਸ ਹੈ। ਤੁਸੀਂ ਸਾਨੂੰ ਸਭ ਤੋਂ ਪਹਿਲਾਂ ਇਹ ਦੱਸਣਾ ਚਾਹੋਗੇ ਇਹ ਕੀ ਮੈਸੇਜ ਹੈਗਾ ਗੁਰੂ ਨਾਨਕ ਦਾ ਵਨੈਸ ਦਾ? ਸੋ ਜੀ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਆਪਾਂ ਇੱਕ ਓਂਕਾਰ ਤੋਂ ਜਿਹੜਾ ਵੀ ਪ੍ਰਮਾਤਮਾ ਇੱਕ ਹੈ, ਸੋ ਵਨੈਸ ਆਪਣੇ ਜਿਹੜਾ ਅਸੀਂ ਵਰਡ ਲੱਭਿਆ ਸੀ ਜਿਹੜਾ ਰਿਪਰੈਜ਼ੈਂਟ ਵਨੈਸ, ਯੂਨਿਟੀ, ਆਪਣੇ ਹਿਊਮੈਨਿਟੀ ਐਂਡ ਸੋ ਗੁਰੂ ਨਾਨਕ ਦੇਵ ਜਿਹੜਾ ਮੈਸੇਜ ਹੈ ਉਹਨੂੰ ਆਊਟਸਾਈਡ ਕਮਿਊਨਿਟੀ ਦੇ ਵਿੱਚ ਵਿਦ ਵਨੈਸ ਦੇ ਨੇਮ ਨਾਲ ਜਿਹੜੇ ਇੱਕ ਓਂਕਾਰ ਦੇ ਨਾਲ ਜੋੜ ਕੇ ਆਪਣਾ ਜਿਹੜਾ ਮੇਨ ਮੈਸੇਜ ਹੈਗਾ ਸੋ ਉਹਦੇ ਨਾਲ ਕੀਤਾ ਸੀ। ਸੋ ਵੀ ਇੰਸਟੈਡ ਆਫ ਆਪਾਂ ਜਦੋਂ ਸਾਰਿਆਂ ਨੇ ਮਨਾਉਣਾ ਹੀ ਹੈ ਗੁਰੂ ਘਰ ਸਾਹਿਬ ਆਪਾਂ ਨਮਸਤਕ ਹੁੰਦੇ ਜਾ ਕੇ, ਸੋ ਉੱਥੇ ਤਾਂ ਆਪਾਂ ਮਨਾਉਣੇ। ਸੋ ਦਿਸ ਜਿਹੜਾ ਉਪਰਾਲਾ ਹੈਗਾ ਵਨੈਸ ਦਾ ਕਿ ਜਿਹੜਾ ਗੁਰੂ ਨਾਨਕ ਦੇਵ ਜੀ ਦੇ ਕੋਰ ਮੈਸੇਜਸ ਹੈਗੇ ਆ, ਅਸੀਂ ਆਪਣੇ ਗੁਰਦੁਆਰਾ ਸਾਹਿਬ ਤੋਂ ਬਾਹਰ ਜਾ ਕੇ ਜਿਹੜੀਆਂ ਆਪਣੇ ਆਊਟਸਾਈਡ ਆਫ ਆਵਰ ਕਮਿਊਨਿਟੀ ਜਾਂ ਜਿਹੜੇ ਆਪਣੇ ਯੰਗਸਟਰਸ ਹੈਗੇ ਆ ਆਪਣੇ ਜਾਂ ਉਹਨਾਂ ਦੇ ਫਰੈਂਡਸ ਹੈਗੇ ਆ ਜਿਹੜੇ ਅਸੀਂ ਬਾਹਰ ਕੰਮਕਾਰ ਕਰਦੇ ਹਾਂ, ਆਪਣੇ ਸਾਡੇ ਕੋਲੀਗਸ ਹੈਗੇ ਆ, ਸਾਡੇ ਫਰੈਂਡਸ ਹੈਗੇ ਆ, ਸੋ ਇੰਸਟੈਡ ਆਫ ਆਸਾਨੀ ਆਪਣਾ ਲਰਨ ਕਰ ਹੀ ਲੈਣਾ ਗੁਰਦੁਆਰਾ ਸਾਹਿਬ ਜਾ ਕੇ ਜਿਹੜੇ ਮੇਨ ਮੈਸੇਜ ਆਪਣੇ ਕੋਰ ਮੈਸੇਜਸ ਹੈਗੇ ਆ। ਸੋ ਪਰ ਜਿਹੜੇ ਗੁਰੂ ਨਾਨਕ ਦੇਵ ਜੀ ਦਾ ਅਵਲ ਲੈ ਨੂਰ ਪਾਇਆ ਕੁਦਰਤ ਕੇ ਸਭ ਬੰਦੇ ਜਿਹੜਾ ਇੱਕ ਦਾ ਜਿਹੜਾ ਮੈਸੇਜ ਹੈ, ਇੱਕ ਓਂਕਾਰ ਵਾਲਾ ਮੈਸੇਜ ਆ, ਉਹ ਅਸੀਂ ਹੋਰ ਜਿਹੜੇ ਕਮਿਊਨਿਟੀਜ਼ ਦੇ ਵਿੱਚ ਅਲੋਂਗ ਵਿਦ ਆਵਰ ਕਮਿਊਨਿਟੀ ਬਾਹਰ ਲੈ ਕੇ ਜਾਣਾ, ਤਾਂ ਉਹਦਾ ਦਾ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਫਲਸਫਾ ਆ ਉਹਨੂੰ ਬਾਹਰ ਕਮਿਊਨਿਟੀ ਤੱਕ ਪਹੁੰਚਾਉਣਾ। ਰੋਸ਼ਨ ਜੀ ਇਹ ਵਨੈਸ ਦਾ ਜੋ ਮੈਸੇਜ ਹੈ ਇਟਸ ਸੋ ਇੰਪੋਰਟੈਂਟ, ਅੱਜ ਦੀ ਡੇਟ ਵਿੱਚ ਹਮੇਸ਼ਾ ਇੱਕ ਇੰਪੋਰਟੈਂਟ ਮੈਸੇਜ ਹੈ। ਔਰ ਅਸੀਂ ਕਈ ਵਾਰ ਡਿਵੀਜ਼ਨਸ ਦੇਖਦੇ ਹਾਂ ਬਿਟਵੀਨ ਪੀਪਲ, ਬਿਟਵੀਨ ਪੋਲੀਟੀਕਲ ਗਰੁੱਪਸ, ਬਿਟਵੀਨ ਕੰਟਰੀਜ਼, ਬਟ ਇਹ ਜਿਹੜਾ ਇੱਕ ਸੈਂਟਰਲ ਮੈਸੇਜ ਕਿ ਸਾਡੇ ਸਾਰਿਆਂ ਵਿੱਚ ਇੱਕ ਕਾਮਨ I don't know what would be the word that you would like to use, ਉਹ ਰਨ ਕਰਦੀ ਹੈ ਭਾਵੇਂ ਬਿਟਵੀਨ ਡਿਫਰੈਂਟ ਹਿਊਮਨਸ, ਬਿਟਵੀਨ ਹਿਊਮਨਸ ਐਂਡ ਨੇਚਰ, ਉਸ ਰੱਬ ਦੇ ਨਾਲ ਜਿਹੜਾ ਇੱਕ ਏਕਾ ਹੈ ਜਿਸ ਦੇ ਬਾਰੇ ਗੁਰੂ ਨਾਨਕ ਨੇ ਹਮੇਸ਼ਾ ਗੱਲ ਕੀਤੀ ਹੈ। ਤੁਸੀਂ ਇਸ ਵਨੈਸ ਦੇ ਮੈਸੇਜ ਨੂੰ ਇੱਕ ਆਰਟ ਫਾਰਮ ਵਿੱਚ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਸਾਨੂੰ ਥੋੜ੍ਹਾ ਜਿਹਾ ਦੱਸੋਗੇ ਕਿਵੇਂ ਇਹ ਚੀਜ਼ ਕਰਨ ਦੀ ਸੋਚ ਰਹੇ ਹੋ ਤੁਸੀਂ? So thank you JUS TV for having us tonight, and thank you for having us tonight, Veerji. So like Talvinder Veerji said, oneness, we're all connected at the end of the day. We're all connected as human beings. It does not matter what religion, what caste or what community you belong to. We all share the message about unity, equality and compassion, and these are the values that Guru Nanak Dev Ji has passed us to us about 500 years ago. And our community, saadi apni Sikh community, we've been carrying these values from 500 years ago. So the message of oneness is to bring the community together to celebrate Guru Nanak Dev Ji's love. It's Guru Nanak Dev Ji's 555 anniversary celebration. So this is another way of us to celebrate Sikhi, to celebrate oneness that brings us all together. Sometimes
Yes, we do go to the Gurdwara, but sometimes this is another way of us experiencing Guru Nanak Dev Ji's love through art, through getting the kids involved in this, through Gurbani, through listening to the Gurbani Shabads. So yeah. ਗੁਰਿੰਦਰ ਜੀ ਗੁਰੂ ਨਾਨਕ ਨੇ ਆਪਣੇ ਲਾਈਫ ਟਾਈਮ ਤੇ ਉਦਾਸੀਆਂ ਕੀਤੀਆਂ, ਕਈ ਡਿਫਰੈਂਟ ਜਗ੍ਹਾ ਤੇ ਗਏ, ਉਹਨੇ ਡਿਫਰੈਂਟ ਕਮਿਊਨਿਟੀਜ਼ ਦੇ ਨਾਲ ਵਾਰਤਾਲਾਪ ਕੀਤੀਆਂ ਕਿ ਉਹ ਜਿਹੜਾ ਮੈਸੇਜ ਹੈ ਉਹ ਬਾਹਰ ਨਿਕਲੇ। ਜਿਹੜਾ ਸਾਡਾ ਗੁਰੂ ਗ੍ਰੰਥ ਸਾਹਿਬ ਹੈ ਉਹਦੇ 'ਚ ਅਸੀਂ ਦੇਖਦੇ ਹਾਂ ਕਈ ਡਿਫਰੈਂਟ ਲੈਂਗੁਏਜਿਸ ਹੈਗੀਆਂ, ਕਈ ਜੋਗ੍ਰਾਫਿਕਲ ਰੀਜਨਸ ਦੇ, ਨਾ ਸਿਰਫ ਡਿਫਰੈਂਟ ਰਿਲੀਜਨ, ਨਾ ਸਿਰਫ ਡਿਫਰੈਂਟ ਕਾਸਟ, ਬਲਕਿ ਡਿਫਰੈਂਟ ਜੋਗ੍ਰਾਫਿਕਲ ਰੀਜਨਸ ਦੇ ਕੰਟਰੀਬਿਊਟਰਸ ਉਸਦੇ 'ਚ ਹੈਗੇ। ਅਤੇ ਉਸਦੇ 'ਚ ਇੱਕ ਮੈਸੇਜ ਸਾਨੂੰ ਮਿਲਦਾ ਹੈ ਕਿ ਜਿਹੜਾ ਇੱਕ ਰਿਲੀਜਨ ਹੈ ਇਹ किसी एक पर्टिकुलर एरिया, किसी पर्टिकुलर एक कल्ट जा बन के ना रह जाए। इट्स समथिंग दैट गोज आउट टू पीपल फॉर द बेटरमेंट ऑफ जनरल ह्यूमैनिटी। इज दैट समथिंग यू foresee to bring out through this program? ਹਾਂਜੀ ਬਿਲਕੁਲ, ਅਸੀਂ ਮੇਨ ਸਾਡਾ ਇਹੀ ਸੀਗਾ ਜਿਹੜਾ ਕਿ ਸ਼ੋਅ ਆ, ਜਿਵੇਂ ਅੱਜ ਕੱਲ੍ਹ ਦੇ ਯੂਥ ਨੇ ਜੀ ਹੈ ਨਾ, ਯੂਥ ਲਾਈਕ ਕਰਦੇ ਨੇ, ਮਤਲਬ ਹੈ ਨਾ ਸ਼ੋਜ਼ ਲਾਈਕ ਕਰਦੇ ਨੇ ਹੈ ਨਾ, ਬ੍ਰੌਡਵੇ ਸ਼ੋਅ ਹੋ ਗਏ। ਸੋ ਸਾਡੀ ਟੀਮ ਨੇ ਇਹੀ ਉਪਰਾਲਾ ਕੀਤਾ ਸੀਗਾ ਕਿ ਅਸੀਂ ਜਿਹੜਾ ਵੀ ਗੁਰੂ ਨਾਨਕ ਦੇਵ ਜੀ ਦਾ 555ਵਾਂ ਗੁਰਪੁਰਬ ਨੂੰ ਸੈਲੀਬ੍ਰੇਟ ਕਰਨਾ, ਉਹ ਅਸੀਂ ਇੱਕ ਐਸੇ ਤਰੀਕੇ ਨਾਲ, ਗੁਰੂ ਘਰ ਤਾਂ ਅਸੀਂ ਸਾਰਿਆਂ ਨੇ ਸੈਲੀਬ੍ਰੇਟ ਕਰਨਾ ਹੀ ਕਰਨਾ, ਕਿ ਬਾਹਰ ਕਿੱਦਾਂ ਅਸੀਂ ਸੈਲੀਬ੍ਰੇਟ ਕਰ ਸਕਦੇ ਹਾਂ। ਸੋ ਉਹਦੇ ਆਈਡੀਏ ਨਾਲ ਅਸੀਂ ਇੱਕ ਐਸਾ ਸ਼ੋਅ ਜਿਹਨੂੰ ਅਸੀਂ ਵਨਨੈਸ ਦਾ ਨਾਮ ਦਿੱਤਾ, ਉਹ ਇੱਕ ਬ੍ਰੌਡਵੇ ਸ਼ੋਅ ਆ ਜਿਹਦੇ ਵਿੱਚ ਅਸੀਂ ਜਿੰਨਾ ਕਿ ਉਹਨਾਂ ਦੇ, ਜਿਵੇਂ ਤੁਸੀਂ ਗੱਲ ਕੀਤੀ ਕਿ ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਹੈ ਨਾ, ਉਹ ਸਾਰੀਆਂ ਚੀਜ਼ਾਂ ਗੁਰੂ ਨਾਨਕ ਦੇਵ ਜੀ ਦੀ ਉਹਨਾਂ ਦੀਆਂ ਜਿਹੜੇ ਵੀ ਸਿੱਖੀ ਨੂੰ ਸਾਰਾ ਕੁਛ ਰੱਖ ਕੇ, ਬਟ ਇੱਕ ਅਲੱਗ ਤਰ੍ਹਾਂ ਅਸੀਂ ਜਿਹੜਾ ਪੇਸ਼ ਕਰਨਾ, ਜਿਹੜਾ ਸਾਡਾ ਵਨਨੈਸ ਦਾ ਸ਼ੋਅ ਆ। ਸੋ ਉਹਦੇ ਵਿੱਚ ਅਸੀਂ ਵੱਖ ਦੁਨੀਆ ਤੋਂ ਆਰਟਿਸਟ ਜਿਹੜੇ ਕਿ ਉੱਥੇ ਪਹੁੰਚ ਰਹੇ ਨੇ। ਆਰਟਿਸਟ ਦੇ ਵਿੱਚ ਸਪੀਡ ਆਰਟਿਸਟ ਜਿਹੜੇ ਸਪੀਡ ਪੇਂਟਿੰਗ ਦੇ ਸਾਡੇ ਪਲੇ ਹੈਗੇ ਆ ਸ਼ੋਅ ਦੇ ਵਿੱਚ, ਜੋ ਕਿ ਲਾਈਕ ਗੁਰੂ ਨਾਨਕ ਦੇਵ ਜੀ ਦੀਆਂ ਜਿੰਨੇ ਵੀ ਹੈਗੀਆਂ ਹੈ ਨਾ ਚੀਜ਼ਾਂ, ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਉਹਨਾਂ ਨੂੰ ਪ੍ਰੈਜ਼ੈਂਟ ਕਰਨਾ। ਠੀਕ ਹੈ ਜੀ। ਸਿੰਗਰਸ ਨੇ ਜਿਹੜੇ ਉਹ ਆਪਣੇ ਹੈਗੇ ਉਹਨਾਂ ਕੋਲ ਕਿ ਉਹਨਾਂ ਨੇ ਆਪਣਾ ਜਿਹੜਾ ਸਿੰਗਿੰਗ ਦੇ ਥਰੂ ਉਹਨਾਂ ਦਾ ਮੈਸੇਜ ਜਿਹੜਾ ਕਨਵੇ ਕਰਨਾ। ਸੋ ਅਸੀਂ ਆਪਣੇ ਵੱਲੋਂ ਇਹੀ ਕੀਤਾ ਕਿ ਜਿਹੜਾ ਇੱਕ ਸ਼ੋਅ ਦੇ ਰੂਪ ਦੇ ਵਿੱਚ ਜਿਹੜਾ ਕਿ ਇਹ ਮੈਸੇਜ ਆ ਗੁਰੂ ਨਾਨਕ ਦੇਵ ਜੀ ਦਾ, ਉਹ ਲੋਕਾਂ ਤੱਕ ਪਹੁੰਚਾਇਆ, ਅਤੇ ਸਾਨੂੰ ਇਹਦਾ ਹੁੰਗਾਰਾ ਬਹੁਤ ਵਧੀਆ ਮਿਲਿਆ ਸੀ 2009 ਦੇ ਵਿੱਚ। ਤਾਂ ਹੀ ਅਸੀਂ ਅੱਜ ਦੁਬਾਰਾ ਅਸੀਂ ਇਸ ਨੂੰ 555ਵੇਂ ਗੁਰਪੁਰਬ ਦੇ ਵਿੱਚ ਸ਼ੋਅ ਨੂੰ ਦੁਬਾਰਾ ਕਰ ਰਹੇ ਹਾਂ ਜੀ। ਹਾਂਜੀ, ਆਈ ਅੰਡਰਸਟੈਂਡ 2019 ਵਿੱਚ ਤੁਸੀਂ ਕੀਤਾ ਸੀ? ਹਾਂਜੀ, 2019 ਦੇ ਵਿੱਚ ਕੀਤਾ ਸੀ ਜੀ ਜੀ। ਔਰ 2009 ਤੋਂ ਇਹ ਆਰਗੇਨਾਈਜੇਸ਼ਨ ਲੈਟਸ ਸ਼ੇਅਰ ਅ ਮੀਲ ਆਈ ਬਲੀਵ ਇਹ ਚੱਲ ਰਹੀ ਹੈ। ਤਲਵਿੰਦਰ ਜੀ, ਸਾਨੂੰ ਥੋੜ੍ਹਾ ਜਿਹਾ ਇਸ ਆਰਗੇਨਾਈਜੇਸ਼ਨ ਬਾਰੇ ਦੱਸੋਗੇ? ਹਾਂਜੀ ਹਾਂ, ਇਹ ਸ਼ੁਰੂ ਹੋਈ ਜੀ 2012 ਦੇ ਵਿੱਚ ਹੋਈ ਸੀ। ਸੋ ਲੈਟਸ ਸ਼ੇਅਰ ਮੀਲ ਆਪਣੇ ਸਾਡੇ ਵੱਡੇ ਵੀਰ ਜੀ ਹੈਗੇ ਓਂਕਾਰ ਵੀਰ ਜੀ, ਉਹਨਾਂ ਤੋਂ ਸੋਚਣਾ ਸ਼ੁਰੂ ਹੋਈ ਸੀ। ਐਂਡ ਕਾਫੀ ਇਹਦੇ ਵਿੱਚ ਵੈਰੀ ਆਪਣੇ ਆਲ ਵਲੰਟੀਅਰਸ ਸਾਰੇ ਮੈਂਬਰ ਕਰਕੇ ਅਸੀਂ ਸੇਵਾ ਕਰਦੇ ਹਾਂ। 10 ਆਪਣੇ ਫਰੋਮ ਲਾਸਟ 14 years ਯੂ ਕੈਨ ਸੇ ਨਾਓ। ਅਤੇ ਜਿਹੜਾ ਮੇਨ ਮੈਸੇਜ ਇਹਦੇ 'ਚ ਹੈਗਾ ਜੀ, ਆਪਣੇ ਜਿਹੜਾ ਗੁਰੂ ਅਗੇਨ ਜਿਹੜਾ ਆਪਣੀ ਗੁਰੂ ਘਰਾਂ ਦੇ ਵਿੱਚ ਸਾਡੀ ਜਿਹੜੀ ਓਪਨ ਕਿਚਨ ਹੈਗੀ ਆ, ਆਪਣੇ ਜਿਹੜਾ ਲੰਗਰ ਦੀ ਸੇਵਾ ਹੈਗੀ ਆ, ਉਹਨੂੰ ਜਿਹੜੇ ਨੀਡੀਜ਼ ਹੈਗੇ ਆ, ਜਿਹੜਾ ਮੇਨ ਮੋਟਿਵ ਸੀ ਗੁਰੂ ਨਾਨਕ ਦੇਵ ਜੀ ਦਾ ਆਪਣੇ ਉਹਨਾਂ ਨੇ ਸ਼ੁਰੂ ਕੀਤਾ, ਸੋ ਉੱਥੇ ਲਿਜਾਣ ਦੇ ਲਈ। ਸੋ ਜਦੋਂ ਇਹ ਸ਼ੁਰੂ ਕੀਤਾ ਸੀਗਾ ਜੀ, ਉਦੋਂ ਇੱਕ ਤਾਂ ਇਹ ਸਿਰਫ ਹੋ ਗਿਆ। ਸੈਕਿੰਡ ਉਹਦੇ ਵਿੱਚ ਸੀਗੀ ਕਿ ਆਪਣੇ ਉਦੋਂ ਆਇਡੈਂਟੀਟੀ ਕ੍ਰਾਈਸਿਸ ਕਾਫੀ ਸੀਗੇ ਟਰਬਨ ਦਾ ਕਰਕੇ, ਜਾਂ ਆਪਣੇ ਲੋਕਾਂ ਦੇ ਕਈ ਨਿਊਯਾਰਕ ਦੇ ਵਿੱਚ ਕਾਫੀ ਅਟੈਕਸ ਦੀਆਂ ਆਪਣੇ ਆਈਆਂ ਸੀ। ਸੋ ਸਮਟਾਈਮਸ ਜਿਹੜੇ ਅਟੈਕ ਕਰਦੇ ਆ ਪੀਪਲ ਆਰ ਹੂ ਜਿਹੜੇ ਆਪਣੇ ਕੋਈ ਅਖਬਾਰ ਨਹੀਂ ਪੜ੍ਹਦਾ, ਜਾਂ ਆਪਣੇ ਦੇ ਆਰ ਨਾਟ ਵੈਲ ਅਵੇਅਰ ਕਿ ਸਾਡੀ ਡਿਸਟਰਬੈਂਸ ਡਿਫਰੈਂਟ ਦੈਨ ਮੈਨੀ ਅਦਰਸ ਹੈ ਨਾ, ਜਾਂ ਮਿਸ ਆਇਡੈਂਟੀਟੀ ਦੇ ਜਿਹੜੇ ਕੇਸਿਸ ਹੋਏ ਸੀਗੇ। ਸੋ ਵੀ ਨੋ ਲਾਈਕ ਵੀ ਕਿੱਥੋਂ ਅਟੈਕਸ ਹੁੰਦਾ। ਸੋ ਵੀ ਜਸਟ ਵੈਂਟ ਟੂ ਦੋਜ਼ ਪੀਪਲ ਟੂ ਐਜੂਕੇਟ ਦੈਮ। ਸੋ ਅਸੀਂ ਜਦੋਂ ਲੰਗਰ ਦੀ ਲੈ ਕੇ ਜਾਈਦਾ, ਵੀ ਟੇਕ ਆਪਣੇ ਸਿੱਖੀ ਦੇ ਜਿਹੜੇ ਮੇਨ ਫੰਡਾਮੈਂਟਲਸ ਹੈਗੇ ਆ ਗੁਰੂ ਨਾਨਕ ਦੇਵ ਜੀ ਬਾਰੇ, ਟਰਬਨ ਬਾਰੇ, ਉਹ ਆਪਣੇ ਲਿਟਰੇਚਰ ਉਹ ਵੀ ਲੈ ਕੇ ਜਾਈਦਾ ਹੈ ਨਾ। ਐਂਡ ਥਰਡ ਜਿਹੜਾ ਇਹਦੇ 'ਚ ਹੈਗਾ ਜੀ, ਆਪਣੇ ਜਿਹੜੀ ਸੇਵਾ ਆ ਸਟਾਰਟਸ ਫਰੋਮ ਹੋਮ। ਸੋ ਜਿਹੜੇ ਬੱਚੇ ਆ ਅਸੀਂ ਉਹਨਾਂ ਨੂੰ ਆਪਣੇ ਜੋੜਨਾ ਚਾਹੁੰਦੇ ਸੀ। ਸੋ ਜੇ ਦੇ ਰੀਅਲੀ ਨੋ ਕਿ ਹੋਰ ਜਿੱਦਾਂ ਆਊਟਸਾਈਡ ਆਫ ਗੁਰਦੁਆਰਾ ਸਾਹਿਬ ਇਸ ਸੇਵਾ ਨੂੰ ਕਿੱਦਾਂ ਲੈ ਕੇ ਜਾ ਸਕਦੇ ਆ। ਸੋ ਹੁਣ ਇਹਦੇ ਨਾਲ ਉਦੋਂ ਤੋਂ ਆਪਣੇ ਜਿਹੜੇ ਬੱਚੇ ਬਹੁਤ ਜੁੜੇ ਹੋਏ ਆ ਫਰੋਮ
very small age to ਆਪਣੇ young kids too. ਸੋ ਉਹਨਾਂ ਨੂੰ ਜਿਹੜੇ ਸੇਵਾ ਦਾ ਭਾਵ ਦਾ ਆਪਣੇ ਜਿਹੜਾ ਔਰ ਰੀਅਲ ਸੇਵਾ ਕਰਨ ਦਾ ਮੌਕਾ ਬਾਹਰ ਜਾ ਕੇ ਉਹਨੂੰ ਐਕਸਪੀਰੀਅੰਸ ਕਰਨ ਦਾ, ਸੋ ਦੇ ਆਲਸੋ ਐਪਰੀਸ਼ੀਏਟ ਗੁੱਡ ਵੇ ਆਫ ਲਾਈਫ. ਸੋ ਸੋ ਇੱਕ ਚੀਜ਼ ਦੇ ਨਾਲ ਅਸੀਂ 2-3 ਚੀਜ਼ਾਂ ਜਿਹੜੀਆਂ ਆਪਣੇ ਵੀ ਟਰਾਈ ਟੂ ਅਚੀਵ. ਹਾਂਜੀ ਰੋਸ਼ਨ ਜੀ ਕੀ ਐਕਸਪੈਕਟ ਕਰ ਸਕਦੇ ਹਾਂ ਅਸੀਂ ਇਸ ਪ੍ਰੋਗਰਾਮ ਤੇ? Yes, so there is going to be an art, it's an entire art show, but it's going to be start with the kids singing Gurbani Kirtan. We have Harshdeep Kaur coming from India. She's a very popular name in Bollywood, and she sings Gurbani Shabads as well. She will be attending the event. Then there is Hargun Kaur, who also sings devotional Kirtan. There is Vilas Nayak, who does speed painting. There is Bhai Harvinder Singh ji, he is going to be singing Gurbani Shabads. Along with this, there is going to be Satyendra Sati, who's another popular household name in Punjabi households. So this is going to be there's going to be stunning art show. There is going to be interactive storytelling, dynamic soundscapes throughout, and an art show like Veerji mentioned. It is going to be a show like a Broadway show, but involving Guru Nanak Dev Ji's teachings. ਤੁਸੀਂ ਗੱਲ ਕੀਤੀ ਕਿ ਯੂਥ ਨੂੰ ਤੁਸੀਂ ਕਾਫੀ ਇਨਵੋਲਵ ਕਰਦੇ ਹੋ ਆਪਣੇ ਨਾਲ, ਔਰ ਕਈ ਕਾਫੀ ਛੋਟੀ ਉਮਰ ਦੇ ਬੱਚੇ ਵੀ ਹੈਵ ਸੀਨ ਕਿ ਤੁਹਾਡੇ ਨਾਲ ਐਸੋਸੀਏਟਡ ਰਹਿੰਦੇ ਨੇ. ਕੀ ਨੀਡ ਫੀਲ ਕਰਦੇ ਹੋ ਤੁਸੀਂ ਐਸੇ ਪ੍ਰੋਗਰਾਮਸ ਦੀ ਅੱਜ ਦੇ ਯੂਥ ਨੂੰ, ਪਰਟੀਕੂਲਰਲੀ ਦੋਜ਼ ਗਰੋਇੰਗ ਅਪ ਇਨ ਦ ਡਾਇਸਪੋਰਾ, ਜੋ ਇੰਡੀਆ ਵਿੱਚ ਜਾਂ ਪੰਜਾਬ ਲੈਂਗੁਏਜ ਵਿੱਚ ਨਹੀਂ ਪਰਟੀਕੂਲਰਲੀ ਪਲ ਰਹੇ, ਵੱਡੇ ਹੋ ਰਹੇ, ਇਹੋ ਜਿਹੇ ਪ੍ਰੋਗਰਾਮਸ ਦੀ ਕੀ ਇੰਪੋਰਟੈਂਸ ਫੀਲ ਕਰਦੇ ਹੋ? ਨਹੀਂ, ਆਈ ਥਿੰਕ ਜੀ ਆਪਣੇ lot of need. So as you said, even though Punjabi is our mother tongue, ਆਪਣੇ ਜਿੱਥੋਂ ਸਿੱਖ ਧਰਮ ਆਪਣੇ ਪੈਦਾ ਹੋਇਆ, ਆਪਣੇ ਰਾਈਟ ਸ਼ੁਰੂ ਹੋਇਆ, ਸੌਰੀ, ਤੇ ਆਪਣੇ ਬਟ ਰਾਈਟ ਨਾਓ ਸਿੱਖਸ ਆਰ ਐਵਰੀਵੇਅਰ, ਰਾਈਟ. ਐਂਡ ਸੋ some ਜਿਹੜੇ ਬੱਚੇ ਹੁੰਦੇ ਆ, ਦੇ ਨਾਟ ਵੈਰੀ ਇਨ ਟੱਚ ਵਿਦ ਦ ਪੰਜਾਬੀ. ਪਰ ਜਦੋਂ ਗੁਰੂ ਘਰ ਵੀ ਹੈਗੇ ਆ ਆਪਣੇ, ਉੱਥੇ ਕੀਰਤਨ ਹੁੰਦਾ ਜਾਂ ਆਪਣੇ ਗੁਰਬਾਣੀ ਹੁੰਦੀ ਆ, ਸੋ ਕਈ ਵਾਰ ਆਪਾਂ ਨੂੰ ਵੀ ਉਹ ਸਮਝ ਨਹੀਂ ਆਉਂਦੀ, ਰਾਈਟ, ਅਨਲੈਸ ਵੀ put efforts in it. So ਜਿਹੜੇ ਬੱਚੇ ਆ, ਉਹਨਾਂ ਨੂੰ they learn the basic fundamentals, but they are not really connected. So ਇੱਦਾਂ ਦੇ ਜਿਹੜੇ shows ਹੈਗੇ, so we will try to send the message. It will be in English format, most of the ਜਿਹੜਾ show ਹੋਣਾ ਹੈ. So it will be done in a art way. So ਜਿਹੜੇ real message ਹੈਗੇ ਆ, so we will be able to convey it. So along with those ਆਪਣੇ ਜਿਹੜੇ ਆਪਣੇ kids ਹੈਗੇ ਆ, ਉਹ they can bring their friends too. Right, so they can learn more because English format ਦਾ ਕਰਕੇ sometimes ਵੀ ਆਪਣੇ business ਹੈਗੇ ਆ, ਆਪਾਂ jobs ਤੇ ਜਾਂਦੇ ਆ, we have colleagues ਹੈਗੇ ਆ, ਜਾਂ ਆਪਣੇ ਕੋਈ partners ਹੈਗੇ ਆ, ਜਾਂ universities ਜਿਹੜੇ kid ਹੈਗੇ ਉਹਨਾਂ ਦੇ friends ਹੈਗੇ ਆ. So most of the time if we bring them to ਆਪਣੇ ਗੁਰਦੁਆਰਾ ਸਾਹਿਬ, they can see our format, the ਜਿੱਦਾਂ ਗੁਰਦੁਆਰਾ ਸਾਹਿਬ ਦਾ ਜੋ system ਹੁੰਦਾ ਹੈ, right, but they cannot learn more about it due to ਜਿਹੜਾ ਪੰਜਾਬੀ ਫਾਰਮੈਟ ਆਪਣਾ ਹੁੰਦਾ. ਸੋ ਬਟ ਜਦੋਂ ਇੱਦਾਂ ਬੱਚੇ ਆਪਣੇ ਵੀ ਆਓਗੇ ਜਿਹੜੇ ਨਹੀਂ ਪੰਜਾਬੀ ਨਾਲ ਜ਼ਿਆਦਾ ਕਨੈਕਟ ਹੈਗੇ, ਜਾਂ ਆਪਣੇ ਫਰੈਂਡਸ ਨੂੰ ਲੈ ਕੇ ਆਓਗੇ, ਜਾਂ ਆਪਾਂ ਕਲੀਗਸ ਨੂੰ ਲੈ ਕੇ ਆਓਗੇ, ਸੋ ਵੀ ਆਰ ਰੀਅਲੀ ਡੂਇੰਗ ਦ ਸੇਵਾ ਕਿ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਨਾਮ ਆ, ਜਾਂ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਫੰਡਾਮੈਂਟਲ ਟੀਚਿੰਗਸ ਹੈਗੀਆਂ ਆ, ਅਸੀਂ ਉਹਨਾਂ ਨੂੰ ਆਪਸੀ ਬਾਹਰਲੀ ਕਮਿਊਨਿਟੀਜ਼ ਲਈ ਆਪਣੇ ਪਹੁੰਚਾ ਸਕਦੇ ਹਾਂ. ਤੁਸੀਂ ਗੱਲ ਕੀਤੀ ਯੂਥ ਨੂੰ ਜੋੜਨ ਦੀ, ਔਰ ਅਸੀਂ ਵੇਖ ਰਹੇ ਹਾਂ ਕਿ ਅੱਜ ਸਟੂਡੀਓ ਵਿੱਚ ਕੁਛ ਯੰਗ ਕਿਡਸ ਵੀ ਇੱਥੇ ਹੈਗੇ. ਅਸੀਂ ਉਹਨਾਂ ਨਾਲ ਗੱਲ ਕਰਾਂਗੇ ਕਿਵੇਂ ਉਹ ਫੀਲ ਕਰਦੇ ਨੇ ਇਸ ਪ੍ਰੋਗਰਾਮ ਦੇ ਬਾਰੇ, ਕਿਵੇਂ ਉਹ ਰਿਲੇਟ ਕਰ ਸਕਦੇ ਨੇ, ਔਰ ਕਿਵੇਂ ਰਿਲੇਟ ਕਰ ਸਕਦੇ ਹੋ ਗੁਰੂ ਨਾਨਕ ਦੀ ਟੀਚਿੰਗਸ ਦੇ ਨਾਲ ਥਰੂ ਅ ਮੀਡੀਅਮ ਲਾਈਕ ਦਿਸ. ਅਸੀਂ ਯੂਥ ਦੀ ਇਨਵੋਲਵਮੈਂਟ ਦੀ ਗੱਲ ਕਰ ਰਹੇ ਸੀਗੇ, ਔਰ ਮੈਂ ਤੁਹਾਨੂੰ ਦੱਸਿਆ ਕਿ ਅੱਜ ਸਟੂਡੀਓ ਵਿੱਚ ਸਾਡੇ ਕੋਲ ਕੁਛ ਯੰਗ ਟੀਨਸ ਮੌਜੂਦ ਹੈਗੇ. ਸੋ ਹੁਣ ਅਸੀਂ ਗੱਲ ਕਰਾਂਗੇ ਰਣਬੀਰ ਸਿੰਘ ਜੀ ਨਾਲ ਅਤੇ ਗੁਰਲੀਨ ਕੌਰ ਜੀ ਨਾਲ, ਜੋ ਅੱਜ ਖਾਸ ਇਸ ਪ੍ਰੋਗਰਾਮ ਲਈ ਨਿਊ ਜਰਸੀ ਤੋਂ ਚੱਲ ਕੇ ਆਏ ਨੇ. ਤੁਹਾਡਾ ਬਹੁਤ ਬਹੁਤ ਸਵਾਗਤ ਹੈ. ਤੁਹਾਡਾ ਵੀ. ਥੈਂਕ ਯੂ. ਗੁਰਲੀਨ ਜੀ, ਮੈਂ ਸਭ ਤੋਂ ਪਹਿਲੇ ਆਈ ਵੁੱਡ ਲਾਈਕ ਟੂ ਆਸਕ ਯੂ, how long have you been associated with this program? I've been with Oneness since the first Oneness event happened in 2019. I was very young at the time, but
it was very eye-catching to me. And at a young age, it's hard to keep attention. So I think it's a very good experience, specifically not just for younger kids, but also for older kids, like in my age group that aren't as interested in these types of events. Ranbir ji, are you looking forward to this event on November 9th? What is your excitement? What exactly are you looking forward to? I'm looking forward to the events. I want to see what the artists have in store and what they can teach us about Guru Nanak Dev Ji. And the event, because it's really important, because young people, a lot of them don't really go to the Gurdwara anymore. They take it for granted. And with Oneness at NJPAC, it has a lot of artists and a way to express the teachings of Guru Nanak Dev Ji. So it can bring people back to the Gurdwara through that event. What artists are you looking forward to see? Harshdeep Kaur. Harshdeep Kaur? Yeah. ਤੁਸੀਂ ਕਿਸ ਆਰਟਿਸਟ ਨੂੰ ਦੇਖਣਾ ਚਾਹ ਰਹੇ ਹੋ particularly? ਮੈਨੂੰ ਹਰਗੁਣ ਕੌਰ ਨੂੰ ਕਿਉਂਕਿ ਮੈंने I've heard her voice before, and she has a very beautiful voice. So I do want to see how not just her but other artists too, and how they express Guru Nanak Dev Ji's word in their way of form. I would like to ask you, it's very heartening. Guru Nanak ji ek bade thoda it's a success in itself कि तुसी इस उम्र दे बच्चे नु इस प्रोग्राम विच इन्वॉल्व कर रहे हो, and I'm sure there's lot they can teach, there's lot they can learn. Gurin, I would like to ask you, how have you been contributing, how have you been volunteering in this program? I've been trying to volunteer in many ways as possible. Well, recently there was a press conference for Oneness where they, told the dates, who was coming, and there were people coming who did not know anything about Oneness. So there was like many more kids, including me and Ranbir, and we all were, giving pamphlets out and introducing them to what Oneness was truly about, what this organization and what this event, what message we were trying to give to everybody out there. That's awesome. And Vijay, ki samajhde ho tusi Oneness to? I understand that it's a very important concept, because that's what Guru Nanak Dev Ji taught. And he said that we're all equal as one under God, because there's one higher power and we're all under him. तुसी की समझदे हो Oneness to? I understand that Oneness is just trying to show that we all, in one way of form, we all are the same. There's nothing different or wrong about being a Muslim or being Jewish or Christian, because underneath we were all made to be the same person. And that's what Guru Nanak Dev Ji was trying to spread as he walked across many villages around the world. He was just trying to spread that, there's nothing different about us. And he tried doing that at a very young age, and I feel like it's a great experience that we get a chance, and many other children like us, to understand what message comes from Oneness. गुरिंदर जी जिवें मैं पहले किया, it's already a success for you कि तुसी बच्चों नू इस चीज़ विच इन्वॉल्व कर रहे हो, and I would say कि जेड़ा मैसेज जिस दे नाल रिलेट कर सकते हैं, sometimes we see challenges. साडे बच्चे particularly those being raised in the diaspora to relate to the teachings being imparted in traditional guru cars. So we have to adopt these ways. और मैं understand करदा कि तोड़ा जेड़ा vision है, that's not just taking the message to wider Sikh community, but to take it to communities outside the Sikh community as well. Is that right? ਜੀ ਬਿਲਕੁਲ, ਜਿਵੇਂ ਤੁਸੀਂ ਲਾਈਕ ਯੰਗ ਕਿਡਸ ਦੀ ਗੱਲ ਕੀਤੀ ਹੈ ਨਾ, ਕਿ
ਤੁਸੀਂ ਇਹਨਾਂ ਨੇ ਜਿਹੜੇ ਯੰਗ ਕਿਡਸ ਦੀ ਇਨਵੋਲਵਮੈਂਟ ਆਪਾਂ ਕਹਿੰਦੇ ਕਿ ਗੁਰਬਾਣੀ ਆਪਾਂ ਸਾਰੇ ਸੁਣਦੇ, ਬਟ ਜਿੱਥੇ ਹੁਣ ਇੱਥੋਂ ਦੀ ਜਨਰੇ ਇਹਨਾਂ ਨੂੰ ਫਿਜ਼ੀਕਲੀ ਜਦੋਂ ਫਿਜ਼ੀਕਲੀ ਸੇਵਾ ਭਾਵ ਆਉਂਦੀ ਹੈ, ਉਹ ਸਾਡੀ ਲੈਕਚਰ ਮੀਲ ਦੀ ਟੀਮ, ਸਾਡੀ ਐਨੂਅਲ ਫੂਡ ਡਰਾਈਵਸ ਹੁੰਦੀ ਹੈ, ਸਾਡੀ ਮੰਥਲੀ ਫੂਡ ਡਰਾਈਵਸ ਹੁੰਦੀ ਆ, ਉਹਦੇ ਵਿੱਚ ਸਾਡੇ ਜਿਹੜੀ ਯੰਗ ਜਨਰੇਸ਼ਨ ਆ ਉਹ ਜ਼ਿਆਦਾ ਹੁੰਦੀ ਹੈ। ਉਹ ਇੱਥੋਂ ਹੀ ਸ਼ੁਰੂ ਹੋਈ ਹੈ ਕਿਉਂਕਿ ਉਹਨਾਂ ਦੇ ਵਿੱਚ ਸੇਵਾ ਭਾਵਨਾ ਪਈ, ਲੋਕਾਂ ਨੂੰ ਜਦੋਂ ਫੂਡ ਦਿੰਦੇ ਉਹਨਾਂ ਦੇ ਸਮਾਈਲ ਦੇਖਦੇ ਆ ਅਤੇ ਇਹਨਾਂ ਦੇ ਅੰਦਰੋਂ ਆਉਂਦਾ ਕਿ ਅਸੀਂ ਵੀ ਹੈ ਨਾ ਕੁਛ ਕਰ ਰਹੇ, ਮਤਲਬ ਉੱਥੋਂ ਇਹ ਸਾਡੇ ਨਾਲ ਹੈ ਨਾ ਬੱਚੇ ਕਾਫੀ ਜੁੜੇ ਲੈਕਚਰ ਮੀਲ ਦੇ ਨਾਲ, ਅਤੇ ਇੱਥੋਂ ਤੋਂ ਲੈ ਕੇ ਹੁਣ ਅਸੀਂ ਵਨਨੈਸ 'ਤੇ ਵੀ ਇਹ ਸਾਡੇ ਨਾਲ ਜੁੜੇ ਹੋਏ। ਅਤੇ ਤੁਸੀਂ ਕਰ ਰਹੇ ਹੋ ਗੱਲ ਵੀ ਹਾਂ ਅਸੀਂ ਵਨਨੈਸ ਦਾ ਕੀ ਕੁਐਸਚਨ ਆ ਜਾਂਦਾ ਕਿ ਤੁਸੀਂ ਹੈ ਨਾ ਗੁਰੂ ਘਰ ਦੇ ਵਿੱਚ ਤਾਂ ਅਸੀਂ ਮਨਾ ਹੀ ਰਹੇ ਹਾਂ, ਬਾਹਰ ਇਸੇ ਲਈ ਕਿ ਬਾਹਰਲੀ ਕਮਿਊਨਿਟੀ ਨੂੰ ਸਾਡੀਆਂ ਟੀਚਿੰਗਸ ਬਾਰੇ, ਗੁਰੂ ਨਾਨਕ ਦੇਵ ਜੀ ਦੀਆਂ ਟੀਚਿੰਗਸ ਬਾਰੇ ਉਹਨਾਂ ਨੂੰ ਪਤਾ ਲੱਗੇ। ਉਹ ਅਸੀਂ ਤਾਂ ਹੀ ਇੱਕ ਸ਼ੋਅ ਦੇ ਰਾਹੀਂ ਜਿਹੜੇ ਕਿ ਉਹਨਾਂ ਨੇ ਆਪਣਾ ਮੈਸੇਜ ਆ ਉਹਨਾਂ ਨੂੰ ਪਹੁੰਚਣਾ। ਇੱਥੇ ਮੈਂ ਸਿਰਫ ਤੁਹਾਨੂੰ ਇੱਕ ਐਗਜ਼ਾਮਪਲ ਦੇਣੀ ਚਾਹੂੰਗੀ ਜੋ ਸਾਡੇ ਬੜੀ ਮਾਣ ਵਾਲੀ ਗੱਲ ਸੀ ਹੈ ਨਾ ਸਾਡੇ ਸਾਰੇ ਪੰਜਾਬੀਆਂ ਲਈ ਵੀ। ਉਦੋਂ 2019 ਦੇ ਵਿੱਚ ਗਵਰਨਰ ਮਰਫੀ ਜੀ ਜੋ ਕਿ ਉੱਥੇ 2019 ਦੇ ਵਿੱਚ ਆਏ ਸੀਗੇ ਅਤੇ ਉਹਨਾਂ ਨੇ ਟਰਬਨ ਵੇਅਰ ਕੀਤੀ ਸੀਗੀ ਅਤੇ ਉਹਨਾਂ ਨੇ ਆਪਣਾ ਮੈਸੇਜ ਘੱਟੋ ਘੱਟ 5 to 7 ਮਿੰਟਸ ਟਰਬਨ ਵੇਅਰ ਕਰਕੇ ਕੀਤਾ ਸੀ। ਐਂਡ ਉਹ ਮਤਲਬ ਬਹੁਤ ਮਾਣ ਵਾਲੀ ਗੱਲ ਸੀ। ਗੁਰੂ ਨਾਨਕ ਦੇਵ ਜੀ ਬਾਰੇ ਉਹਨਾਂ ਨੇ ਸਪੀਚ ਦਿੱਤੀ, ਉਹਨਾਂ ਨੇ ਲਾਈਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਐਂਡ ਇਟਸ ਗੂਜ਼ ਬੰਪ ਕਿ ਉਹਨਾਂ ਨੇ ਬਾਅਦ ਵਿੱਚ ਆਪਣਾ ਪੋਸਟ ਵੀ ਕੀਤਾ। ਤੁਸੀਂ ਦੇਖੋ ਕਿ ਇਹੀ ਸਾਡਾ ਮੈਸੇਜ, ਗੁਰੂ ਨਾਨਕ ਦੇਵ ਜੀ ਦਾ ਮੈਸੇਜ, ਤੁਸੀਂ ਦੇਖੋ ਉਹਨਾਂ ਦੇ ਕਿੰਨੇ ਫੋਲੋਅਰਸ ਆ, ਉਹਨਾਂ ਦੇ ਅੱਗੇ ਕਿੱਥੇ ਤੱਕ ਵਾਈਡ ਸਪਰੈਡ ਹੋਇਆ। ਸੋ ਸਾਡਾ ਇਹੀ ਟੀਚਾ ਕਿ ਗੁਰੂ ਨਾਨਕ ਦੇਵ ਜੀ ਦਾ ਜਿਹੜੀਆਂ ਵੀ ਟੀਚਿੰਗਸ ਆ ਉਹਨੂੰ ਸਿਰਫ ਅਸੀਂ ਗੁਰਦੁਆਰਿਆਂ ਤੱਕ ਨਾ ਸੀਮਤ ਰੱਖ ਕੇ ਬਾਹਰਲੀ ਕਮਿਊਨਿਟੀ ਤੱਕ ਵੀ ਜਿਹੜਾ ਉਹ ਮੈਸੇਜ ਹੈ ਗੁਰੂ ਸਾਹਿਬ ਦਾ ਪਹੁੰਚਾਈਏ ਜੀ। ਇਹ ਬਹੁਤ ਇੱਕ ਜ਼ਰੂਰੀ ਔਰ ਬਹੁਤ ਸ਼ਲਾਘਾਯੋਗ ਉਪਰਾਲਾ ਹੈ। ਸਾਨੂੰ ਦੱਸੋਗੇ ਇਸ ਇਵੈਂਟ ਦੇ ਬਾਰੇ ਥੋੜ੍ਹਾ ਹੋਰ, ਇਹ ਕਿਵੇਂ ਲੋਕ ਇਸ ਦੀ ਟਿਕਟਸ ਲੈ ਸਕਦੇ ਨੇ, ਕਿਸ ਤਰ੍ਹਾਂ ਅਪਰੋਚ ਕਰ ਸਕਦੇ? ਹਾਂਜੀ, ਟਿਕਟਸ ਸਾਡੀਆਂ ਅਵੇਲੇਬਲ ਹੈਗੀਆਂ ਜੀ ਟਿਕਟ ਮਾਸਟਰ ਦੇ ਵਿੱਚ। ਟਿਕਟਸ ਲੋਕ ਉੱਥੇ ਜਾ ਕੇ ਲੈ ਸਕਦੇ ਨੇ। ਲਾਸਟ ਟਾਈਮ ਅਸੀਂ ਫਿਜ਼ੀਕਲ ਟਿਕਟ ਰੱਖੀ ਸੀ ਬਟ ਬਹੁਤ ਸਾਰਾ ਹੌਸ਼ ਪੌਸ਼ ਸੀਗਾ, ਸੋ ਇਸ ਕਰਕੇ ਅਸੀਂ ਟਿਕਟ ਮਾਸਟਰ ਦੇ ਵਿੱਚ ਟਿਕਟਸ ਦੀ ਜਿਹੜੀ ਪ੍ਰਾਈਸਿੰਗ ਆ ਉਹ 25, 50 ਅਤੇ 75 ਆ। ਬਟ ਟਿਕਟ ਮੈਂ ਜਸਟ ਇੰਨਾ ਕਰ ਦਿਆਂ, ਜਿਹੜੀਆਂ ਟਿਕਟ ਤੁਸੀਂ ਲਓਗੇ ਉਹ ਜਿਹੜੀ ਉਹਦੀ ਡੋਨੇਸ਼ਨ ਆ ਉਹ ਸਿੱਧੀ ਲੈਕਚਰ ਮੀਲ ਨੂੰ ਜਾਊਗੀ। ਸੋ ਤੁਸੀਂ ਦੋ ਕੰਮ ਕਰ ਰਹੇ ਹੋ, ਤੁਸੀਂ ਇੱਕ ਤਾਂ ਚੰਗੇ ਉਪਰਾਲੇ ਲਈ ਡੋਨੇਸ਼ਨ ਵੀ ਕਰ ਰਹੇ ਹੋ ਅਤੇ ਤੁਸੀਂ ਸ਼ੋਅ ਦੇਖਣ ਵੀ ਆ ਰਹੇ ਹੋ। ਸੋ ਇਹਦੇ ਵਿੱਚ ਇਹਨੂੰ ਜਸਟ ਸਾਡਾ ਟਿਕਟਿੰਗ ਦਾ ਮਕਸਦ ਇਹੀ ਸੀਗਾ ਕਿ ਕਮਿਟਮੈਂਟ ਲੈਣੀ, ਕਿਉਂਕਿ ਲਾਸਟ ਟਾਈਮ ਸੀਗਾ ਕਿ ਕਈ ਲੋਕਾਂ ਨੇ ਹੈ ਨਾ ਟਿਕਟਸ ਲੈ ਲਈਆਂ ਫਿਜ਼ੀਕਲ ਸਾਡੇ ਕੋਲੋਂ ਅਤੇ ਮਤਲਬ ਫਿਰ ਕਈ ਲੋਕ ਨਹੀਂ ਸ਼ੋ ਅਪ ਹੋਏ। ਸੋ ਇਸ ਕਰਕੇ ਇਹੀ ਸੀਗਾ ਸਾਡਾ ਮੋਟੋ ਕਿ ਉਹ ਕਮਿਟਮੈਂਟ ਕਰਨ, ਟਿਕਟਸ ਲੈਣ, ਅਤੇ ਇਹ ਹੀ ਜਿਹੜੀ ਆਪਣੇ ਟਿਕਟਸ ਵੀ ਆ ਉਹ ਵੀ ਅਸੀਂ ਆਪਣੀ ਜਿਹੜੀ ਆ ਲੈਕਚਰ ਮੀਲ ਨੂੰ ਜਿਹੜੀ ਆ ਟਿਕਟਸ ਦੀ ਜਿਹੜੀ ਜਾਏਗੀ, ਜਦੋਂ ਵੀ ਤੁਸੀਂ ਬਾਈ ਕਰੋਗੇ ਉਹ ਲੈਕਚਰ ਮੀਲ ਲਈ ਜਾਏਗਾ। ਸੋ ਅਸੀਂ ਬਸ ਇਹੀ ਹੈ ਹਰਜੋਤ ਜੀ, ਸਾਡਾ ਮੈਂ ਆਪਣੀਆਂ ਸਿੱਖ ਸੰਗਤਾਂ ਨੂੰ, ਸਾਰੀ ਕਮਿਊਨਿਟੀ ਨੂੰ, ਜਿੰਨੇ ਵੀ ਹੈਗੇ ਆ ਮੇਰੀ ਸੁਣ ਰਹੇ ਕਿ ਸਾਡਾ ਵਨਨੈਸ ਦਾ ਮੈਸੇਜ ਤੁਸੀਂ ਸਾਡੇ ਪੇਜ ਨੂੰ ਫੋਲੋ ਕਰੋ, ਸਾਡੀਆਂ ਰੀਲਸ ਨੂੰ। ਸੇਵਾ ਕਹਿੰਦੇ ਆ ਅਸੀਂ ਆਪਣੇ ਵੱਲੋਂ, ਸਾਡੇ ਵੋਲੰਟੀਅਰ ਸਾਰੇ ਲੱਗੇ ਹੋਏ ਆ ਕਿ ਗੁਰੂ ਨਾਨਕ ਦੇਵ ਜੀ ਦਾ ਮੈਸੇਜ ਕਿੱਦਾਂ ਸਾਰੀ ਦੁਨੀਆ ਦੇ ਵਿੱਚ ਸਪਰੈਡ ਕੀਤਾ ਜਾ ਸਕਦਾ। ਅਤੇ ਤੁਹਾਡੀ ਸੇਵਾ ਇਹ ਹੈ ਕਿ ਜਦੋਂ ਅਸੀਂ ਰੀਲ ਪਾਉਂਦੇ ਹਾਂ ਕੋਈ ਵਨਨੈਸ ਦੀ, ਤੁਸੀਂ ਜਸਟ ਸ਼ੇਅਰ ਕਰੋ ਆਪਣਾ ਮੈਸੇਜ, ਆਪਣੇ ਨਾਲ ਵੀ ਮਤਲਬ ਐਟਲੀਸਟ ਤੁਸੀਂ 5 ਤੋਂ 7 ਜਾਣੇ ਆਪਣੇ ਨਾਲ ਲੈ ਕੇ ਆਓ, ਉਹਨਾਂ ਨੂੰ ਦਿਖਾਓ ਸਾਰੀਆਂ ਚੀਜ਼ਾਂ, ਆਪਣੀ ਕਮਿਊਨਿਟੀ ਦੇ ਨਹੀਂ ਬਾਹਰਲੀ ਕਮਿਊਨਿਟੀ ਦੇ ਵੀ, ਜਿਹੜੇ ਵੀ ਤੁਹਾਡੇ ਫਰੈਂਡ ਸਰਕਲ ਆ ਜੀ, ਚਲੋ ਸਾਡਾ ਸ਼ੋਅ ਆ, ਤੁਸੀਂ ਆਪਣੇ ਵੱਲੋਂ ਵੀ ਕਰ ਸਕਦੇ ਹੋ ਕਿ ਹਾਂ ਅਸੀਂ ਸ਼ੋਅ ਦਿਖਾਉਣਾ। ਅਤੇ ਸੇਵਾ ਕਹਿੰਦੇ ਜਿੱਦਾਂ ਮਰਜ਼ੀ ਕਰ ਸਕਦੇ ਹਾਂ, ਅਸੀਂ ਆਪਣੇ ਵੱਲੋਂ ਸੇਵਾ ਕਰ ਰਹੇ ਹਾਂ ਅਤੇ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਆ। ਤੁਸੀਂ ਆਪਣੇ ਫੈਮਲੀਜ਼ ਨਾਲ ਹੁਮਾ ਕੇ ਪਹੁੰਚੋ। ਟਿਕਟ ਮਾਸਟਰ 'ਤੇ ਟਿਕਟ ਅਵੇਲੇਬਲ ਆ, ਕਾਫੀ ਹੱਦ ਤੱਕ ਟਿਕਟਾਂ ਜਿਹੜੀਆਂ ਸੋਲਡ ਹੋ ਚੁੱਕੀਆਂ ਨੇ, ਅਤੇ ਮੈਂ ਜਿਨ੍ਹਾਂ ਨੂੰ ਸ਼ੋਅ ਬਾਰੇ ਅਜੇ ਤੱਕ ਨਹੀਂ ਪਤਾ ਉਹ ਜਾ ਕੇ ਟਿਕਟ ਮਾਸਟਰ 'ਤੇ ਤੁਸੀਂ ਟਿਕਟਸ ਜਿਹੜੀਆਂ ਉਹ ਲੈ ਸਕਦੇ ਹੋ ਜੀ। ਗੁਰਲੀਨ, ਤੁਸੀਂ ਆਪਣੇ ਫਰੈਂਡਸ ਨੂੰ ਲੈ ਕੇ ਆ ਰਹੇ ਹੋ ਸ਼ੋਅ ਵਿੱਚ? Yes, I am planning to I've told my friends about this event. They were very surprised to hear that there was such thing as, that Guru Nanak Dev Ji walked by foot with many other people, and how he spread one message, and
they were very interested and intrigued to come to the Oneness event. ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਫਰੈਂਡਸ ਨੂੰ ਇਸ ਸ਼ੋਅ ਬਾਰੇ? I want to tell them that it's an important event and it's going to be very nice. And there are a lot of interesting things to see if you go there, and you can learn a lot. And it's a great event to see overall. ਅਸੀਂ ਸਾਰੇ ਕਮਿਊਨਿਟੀ ਮੈਂਬਰਸ ਨੂੰ ਇਹ ਕਹਿਣਾ ਚਾਹਾਂਗੇ ਕਿ ਜਿਵੇਂ ਕਿ ਇਨ ਦੋ ਯੰਗਸਟਰਸ ਨੇ ਬੋਲਿਆ, ਇਹ ਇੱਕ ਇੰਪੋਰਟੈਂਟ ਸ਼ੋਅ ਹੈ। ਇਹ ਇੱਕ ਐਸਾ ਸ਼ੋਅ ਹੈ ਜਿਸ ਨਾਲ ਸਭ ਰਿਲੇਟ ਕਰ ਸਕਦੇ ਨੇ, ਇਹਨਾਂ ਦੀ ਉਮਰ ਦੇ ਬੱਚੇ, ਦੂਸਰੀ ਕਮਿਊਨਿਟੀ ਦੇ ਮੈਂਬਰਸ। ਔਰ ਬਹੁਤ ਜ਼ਰੂਰੀ ਹੈ ਕਿ ਅਸੀਂ ਐਸੇ ਉਪਰਾਲੇ ਨੂੰ ਸਪੋਰਟ ਕਰੀਏ। ਅਸੀਂ ਅਗਰ ਨਾ ਵੀ ਆ ਸਕੀਏ, ਅਸੀਂ ਟਿਕਟਸ ਲਈਏ ਜਸਟ ਟੂ ਸਪੋਰਟ, ਕਿਉਂਕਿ ਇਹ ਜਿਹੜੇ ਜਿਸ ਤਰ੍ਹਾਂ ਕਿ ਗੁਰਿੰਦਰ ਜੀ ਨੇ ਦੱਸਿਆ ਕਿ ਜਿਹੜੀ ਟਿਕਟਸ ਤੋਂ ਵੀ ਇਸ ਦੇ ਵਿੱਚ ਥੋੜੀ ਅਗਰ ਇਨਕਮ ਵੀ ਆ ਰਹੀ ਹੈ, ਸੋ ਦੈਟ ਇਜ਼ ਗੋਇੰਗ ਟੂਵਰਡਸ ਆਰਗੇਨਾਈਜੇਸ਼ਨ ਕਾਲ ਸ਼ੇਅਰ ਅ ਮੀਲ, ਜਿਹੜੀ ਇੱਕ ਲੈਟਸ ਸ਼ੇਅਰ ਅ ਮੀਲ, ਜਿਹੜੀ ਇੱਕ ਸੇਵਾ ਕਰਦੀ ਹੈ, ਲੰਗਰ ਸੇਵਾ ਕਰਦੀ ਹੈ ਹੋਮਲੈਸ ਘਰਾਂ ਵਿੱਚ। ਅਸੀਂ ਐਕਸਾਈਟਿਡ ਹੈਗੇ ਹਾਂ। ਇਹ ਇਵੈਂਟ ਹੈਗਾ ਨਵੰਬਰ 9 ਨੂੰ ਨਿਊ ਜਰਸੀ ਵਿੱਚ। ਹਾਂਜੀ, ਨਿਊ ਜਰਸੀ ਦੇ ਵਿੱਚ ਆ। ਜਿਹੜਾ ਸ਼ੋਅ ਦੀ ਸਟਾਰਟਿੰਗ ਆ ਉਹ 3 ਵਜੇ ਆ, ਬਟ ਸਾਡੀਆਂ ਆਊਟਸਾਈਡ ਜਿਹੜੀਆਂ ਐਕਟੀਵਿਟੀਜ਼ ਲਾਸਟ ਈਅਰਸ ਵੀ ਹੋਈਆਂ ਸੀਗੀਆਂ, ਲਾਈਕ ਟਰਬਨਸ, ਅਦਰ ਐਕਟੀਵਿਟੀਜ਼, ਉਹ 1 ਵਜੇ ਤੋਂ ਹੀ ਸਟਾਰਟ ਹੋ ਸਕਣਗੀਆਂ। ਅਤੇ ਤੁਸੀਂ 1 ਵਜੇ ਆਪਣੇ ਪਰਿਵਾਰ ਨਾਲ ਪਹੁੰਚੋ ਅਤੇ ਆਊਟਸਾਈਡ ਜਿਹੜੀਆਂ ਐਕਟੀਵਿਟੀਜ਼ ਚੱਲ ਰਹੀਆਂ ਉਹਦਾ ਵੀ ਆਨੰਦ ਮਾਣੋ, ਅਤੇ 3 ਵਜੇ ਸਾਡੇ ਸ਼ੋਅ ਦੀ ਜਿਹੜੀ ਆ ਉਹ ਸਟਾਰਟਿੰਗ ਹੋ ਜਾਏਗੀ। ਗੁਰਿੰਦਰ ਜੀ, ਇੱਕ ਵਾਰੀ ਫਿਰ ਤੁਸੀਂ ਜਿਹੜਾ ਵੈਨਿਊ ਹੈਗਾ ਐਗਜ਼ੈਕਟਲੀ ਉਸ ਬਾਰੇ ਦੱਸੋ। ਵੈਨਿਊ NJ ਪੈਕ ਨਿਊ ਜਰਸੀ ਦੇ ਵਿੱਚ ਹੈ ਜੀ, ਅਤੇ ਤੁਸੀਂ ਨਿਊ ਜਰਸੀ NJ ਪੈਕ ਦੇ ਵਿੱਚ, ਹਾਂਜੀ, ਤੁਸੀਂ ਉੱਥੇ ਪਹੁੰਚੋ ਆਪਣੀ ਸਾਰੀ ਫੈਮਿਲੀ ਨੂੰ ਲੈ ਕੇ। ਅਸੀਂ ਤੁਹਾਨੂੰ ਸੱਦਾ ਦਿੰਦੇ ਹਾਂ ਆਪਣੇ ਅਤੇ ਆਪਣੇ ਆਂਢੀਆਂ ਗੁਆਂਢੀਆਂ ਨੂੰ, ਜਿੰਨਾ ਵੀ ਤੁਸੀਂ ਵੱਧ ਤੋਂ ਵੱਧ ਪਹੁੰਚ ਸਕਦੇ ਹੋ, ਕਿਉਂਕਿ ਤੁਹਾਡੀ ਸੇਵਾ ਇਹ ਆ, ਸਾਡੀ ਸੇਵਾ ਅਸੀਂ ਆਪਣੀ ਨਿਭਾ ਰਹੇ ਹਾਂ। ਵਲੰਟੀਅਰਸ ਦੇ ਨਾਲ ਅਸੀਂ ਸ਼ੋਅ ਕਰਾ ਰਹੇ ਹਾਂ, ਦਿਨ ਰਾਤ ਇੱਕ ਕੀਤਾ ਹੋਇਆ ਸਾਡੇ ਵਲੰਟੀਅਰਸ ਨੇ, ਦਿਨ ਰਾਤ ਮੀਟਿੰਗਸ ਚੱਲ ਰਹੀਆਂ ਨੇ। ਸੋ ਅਸੀਂ ਆਪਣੇ ਵੱਲੋਂ ਐਫਰਟ ਕਰ ਰਹੇ ਹਾਂ ਕਿ ਗੁਰੂ ਦਾ ਮੈਸੇਜ ਆ ਸਾਰੀ ਦੁਨੀਆ 'ਚ ਜਾਵੇ, ਅਤੇ ਤੁਹਾਡੇ ਵੱਲੋਂ ਸਾਨੂੰ ਇਹੀ ਸੇਵਾ ਦੀ ਲੋੜ ਆ। ਤੁਸੀਂ ਪਹੁੰਚੋ ਆਪਣੀ ਫੈਮਿਲੀ ਦੇ ਨਾਲ, ਸਾਡੇ ਲਈ ਇਹੀ ਬਹੁਤ ਵੱਡੀ ਸਕਸੈਸ ਹੋਊਗੀ ਜੀ। ਗੁਰਿੰਦਰ ਜੀ, ਰਣਬੀਰ ਸਿੰਘ ਜੀ, ਗੁਰਲੀਨ ਕੌਰ, ਥੈਂਕ ਯੂ ਸੋ ਮਚ ਫॉर ਡੂਇੰਗ what you're doing, and thank you so much for coming out today. ਇਹ ਸੀ ਸਾਡਾ ਅੱਜ ਦਾ ਸ਼ੋਅ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਕਲੋਜ਼ਲੀ ਸੁਣਿਆ ਹੋਏਗਾ ਔਰ ਤੁਸੀਂ ਨਵੰਬਰ 9 ਨੂੰ ਆਪਣੀ ਹਾਜ਼ਰੀ ਜ਼ਰੂਰ ਭਰੋਗੇ। ਦ ਵੇ ਫਾਰਵਰਡ ਦੇਖਣ ਦਾ ਬਹੁਤ ਬਹੁਤ ਸ਼ੁਕਰੀਆ। ਮਿਲਦੇ ਹਾਂ ਅਗਲੇ ਹਫਤੇ। ਸਤਿ ਸ਼੍ਰੀ ਅਕਾਲ।